ਸਾਡੇ ਬਿਊਰੋ ਚੀਫ ਗੁਰਪ੍ਰੀਤ ਸੰਧੂ ਦੀ ਰਿਪੋਰਟ ਅਨੁਸਾਰ ਸਰਹੱਦੀ ਕਸਬਾ ਮੰਦੋੜ ਦੇ ਅੰਦਰ ਚੋਰੀ ਦੀਆਂ ਵਾਰਦਾਤਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਹਫ਼ਤੇ ਦੇ ਵਿੱਚ ਦੁਕਾਨਾਂ ਦੇ ਤਾਲੇ ਤੋੜਨ ਦੀ ਦੂਸਰੀ ਵੱਡੀ ਵਾਰਦਾਤ ਅੱਜ ਸਵੇਰੇ ਫਿਰ ਹੋਈ ਹੈ। ਦੁਕਾਨਦਾਰਾਂ ਮਨਜਿੰਦਰ ਸਿੰਘ, ਬਾਬਾ ਪ੍ਰਦੀਪ ਸਿੰਘ ਭੋਲੇ ਵਾਸੀਆ ਅਤੇ ਜੋਗਿੰਦਰ ਸਿੰਘ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ ਸਨ ਕਿ ਸਵੇਰੇ ਸੈਰ ਕਰਨ ਵਾਲੇ ਰਾਹਗੀਰਾਂ ਨੇ ਦੱਸਿਆ ਕਿ ਉਹਨਾਂ ਦੀਆਂ ਦੁਕਾਨਾਂ ਦੇ ਤਾਲੇ ਟੁੱਟੇ ਹੋਏ ਹਨ। ਜਦ ਉਹਨਾਂ ਨੇ ਦੁਕਾਨਾਂ ਆ ਕੇ ਵੇਖਿਆ ਤਾਂ ਅੰਦਰੋਂ ਸਮਾਨ ਗਿਆ ਸੀ, ਜਿਸ ਦੇ ਨਾਲ ਤਿੰਨ ਦੁਕਾਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਕੋਈ ਨਹੀਂ, ਅਸੀਂ ਰੂਟੀਨ ਵਾਈਜ਼ ਜਿਹੜੀ ਕਰੀਬ 8 ਸਵਾ 8 ਦੇ ਕਰੀਬ ਦੁਕਾਨਾਂ ਬੰਦ ਕਰਕੇ ਘਰ ਨੂੰ ਗਏ ਚਲੇ, ਅਤੇ ਉਸ ਤੋਂ ਬਾਅਦ ਅਸੀਂ ਸੌਂ ਗਏ ਅਤੇ ਸੁਬਹਾ ਸੈਰ ਕਰਨ ਵਾਲੇ ਲੋਕ ਇੱਥੋਂ ਲੰਘੇ ਨੇ, ਉਹਨਾਂ ਸਾਨੂੰ ਦੱਸਿਆ ਵੀ ਤੁਹਾਡੀ ਦੁਕਾਨ ਦਾ ਜਿਹੜਾ ਸ਼ਟਰ ਟੁੱਟਿਆ ਹੋਇਆ, ਅਤੇ ਅਸੀਂ ਆ ਕੇ ਉਵੇਂ ਸੁੱਤੇ ਪਏ ਉੱਠ ਕੇ ਆ ਕੇ ਦੇਖਿਆ, ਫਿਰ ਅਸੀਂ ਜਾ ਕੇ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਨੇ, ਅਤੇ ਉਹ ਕੈਮਰਿਆਂ ਦੇ ਵਿੱਚ ਦੋ ਜਣੇ ਜਿਹੜੇ ਨੇ ਲਗਭਗ ਦੋ ਬੰਦ ਆਦਮੀ ਜਿਹੜੇ ਨੇ ਸਾਨੂੰ ਨਜ਼ਰ ਆਏ ਨੇ। ਕਿਸ ਤਰ੍ਹਾਂ ਦਾ ਹੋਲੀਆ ਕੱਦ ਘੱਟ, ਕਿਸ ਤਰ੍ਹਾਂ ਦਾ ਕੱਦ ਘੱਟ? ਥੋੜ੍ਹਾ ਜਿਹਾ ਭਾਰੇ ਜਿਹਾ ਕੱਦ ਆ ਬੰਦਾ, ਅਤੇ ਮੂੰਹ ਉਹਨੇ ਮੂੰਹ ਸਿਰ ਵਲੇਟਿਆ ਹੋਇਆ, ਅਤੇ ਉਹਦੇ ਨਾਲ ਅਸੀਂ ਉਹ ਦੇਖਿਆ, ਉਹ ਸਾਨੂੰ ਸ਼ੱਕੀ ਹਾਲਤ 'ਚ ਦੋ ਬੰਦਿਆਂ ਦਾ ਪਤਾ ਲੱਗਾ ਵੀ ਪਹਿਲਾਂ ਵੀ ਉਹ ਜਿਹੜਾ ਇਹਨਾਂ ਦੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਵੀ ਦੋ ਤਿੰਨ ਦਿਨ ਪਹਿਲਾਂ ਵੀ ਚੋਰੀ ਹੋਈ ਹੈ ਮੰਦੌੜ ਦੇ ਵਿੱਚ, ਉਦੋਂ ਵੀ ਦੋ ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਨੇ, ਅੱਜ ਰਾਤ ਜਿਹੜੀ ਜਿਸ ਰਾਤ ਸਾਡੇ ਵਾਰਦਾਤ ਹੋਈ ਹੈ ਉਦੋਂ ਵੀ ਦੋ ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਨੇ ਅਤੇ ਚੋਰੀ ਹੋਈ ਹੈ, ਅਤੇ ਕੋਈ ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਸਮਝ ਨਹੀਂ ਵੀ ਬੰਦਿਆਂ ਨੂੰ ਜਿਹੜਾ ਜੇ ਕੋਈ ਬੰਦਾ ਕੋਈ ਟਰੇਸ ਕਰਕੇ ਆਮ ਪਬਲਿਕ ਦੱਸਦੀ ਵੀ ਹੈ ਤਾਂ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਅਸੀਂ ਇਹ ਗੱਲ ਆਹਣੇ ਹਾਂ, ਇੱਕ ਤਾਂ ਬੰਦਾ ਪਤਾ ਨਹੀਂ ਵੀ ਚੋਰੀ ਕਰਕੇ ਕਿਉਂ ਲੈ ਗਿਆ, ਇੱਕ ਚੋਰ ਅਸੀਂ ਫੜਾਉਣੇ ਪਏ ਹਾਂ ਅਤੇ ਪੁਲਿਸ ਵਾਲੇ ਬੰਦਾ ਫੜਦੇ ਕਿਉਂ ਨਹੀਂ ਪਏ? ਸਾਡਾ ਘਰ ਲੁੱਟ ਲਿਆ, ਦਰਖਾਸਤ ਅਸੀਂ ਦਿੱਤੀ, ਪੁਲਿਸ ਵਾਲੇ ਸਾਡਾ ਵੇਖ ਮੌਕਾ ਹੀ ਨਹੀਂ ਵੇਖਣਾ। ਕੀ ਕਹਿੰਦੇ ਕੀ ਹੈ? ਬਸ ਦਰਖਾਸਤ ਦੇ ਆਏ ਹਾਂ, ਉਹ ਅੱਗੋਂ ਨਾ ਹੂੰ ਤਾਂ ਨਾ ਹਾਂ, ਉਹਨਾਂ ਦਾ ਫਰਜ਼ ਤਾਂ ਬਣਦਾ ਸੀ ਨਾ ਕੱਲ੍ਹ ਸਾਡਾ ਆਣ ਕੇ ਮੌਕਾ ਵੇਚ। ਕੁਝ ਦਿਨ ਪਹਿਲਾਂ ਵੀ ਇੱਥੇ ਚੋਰੀਆਂ ਹੋਈਆਂ, 4 ਚੋਰੀਆਂ ਹੋਈਆਂ, ਇੱਕੋ ਬੰਦੇ ਨੇ ਕੀਤੀਆਂ, ਦਰਖਾਸ਼ਾਂ ਉਹਨਾਂ ਵਿਚਾਰਿਆਂ ਨੇ ਦਿੱਤੀਆਂ ਪਰ ਕੋਈ ਪੈਰਵਾਈ ਨਹੀਂ। ਅੱਜ ਫਿਰ ਕਿੰਨੀਆਂ ਦੁਕਾਨਾਂ ਟੁੱਟੀਆਂ ਨੇ? ਦੋ ਦੁਕਾਨਾਂ ਦਾ ਤਾਂ ਪਤਾ, ਇੱਕ ਤਾਂ ਤੁਹਾਡੇ ਕੋਲ ਤੁਸੀਂ ਹੁਣ ਮੌਕੇ 'ਤੇ ਵੇਹਦੇ ਪਏ। ਦਰਖਾਸ਼ਾਂ ਕਿਹੜੀਆਂ ਦਿੱਤੀਆਂ? ਬਾਈ ਨੇਮ ਦਿੱਤੀਆਂ ਕਿ ਬਾਈ ਨੇਮ ਕਪੂਰਾ ਨੂੰ ਜਾ ਕੇ ਪੁੱਛ ਲਓ, ਉਹਨਾਂ ਦਾ ਸਮਾਨ ਵੀ ਚੋਰੀ ਹੋਇਆ ਬਸਤੀ ਫੁਜਾ ਸਿੰਘ ਵਾਲੀ ਦੇ ਵਿੱਚ, 4 ਘਰਾਂ ਦੀ ਚੋਰੀ ਇੱਕ ਬੰਦੇ ਨੇ ਕੀਤੀ, ਪੁਲਿਸ ਕਾਰਵਾਈ ਨਹੀਂ ਕੀਤੀ? ਕੋਈ ਪੁਲਿਸ ਕਾਰਵਾਈ ਨਹੀਂ ਕਰ। ਕੀ ਵਾਪਰੀ ਜੀ? ਰਾਤ ਚੰਗੇ ਹੀ ਬੜੀ ਦੁਕਾਨ ਬੰਦ ਕਰਕੇ ਗਏ ਹਾਂ ਜੀ, ਅਤੇ ਸਵੇਰ ਨੂੰ ਆ ਕੇ ਦੇਖਿਆ ਵੀ ਸਿਲੰਡਰ ਵੀ ਚੋਰੀ ਹੋ ਗਿਆ, ਅਤੇ ਆਪਣੇ ਗੱਲਿਆਂ 'ਚ ਪੈਸੇ ਗਏ ਸੀ ਉਹ ਵੀ, ਮੋਹਰ ਵੀ ਲੈ ਗਏ ਚੋਰੀ ਕਰਕੇ, ਬਾਕੀ ਕਰਿਆਨੇ ਦਾ ਸਮਾਨ ਵੀ ਲੈ ਗਏ ਨੇ ਚੋਰੀ ਕਰਕੇ ਜੀ, ਅਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਅੱਗੇ ਵੀ ਕੋਈ ਚੋਰੀਆਂ ਹੋਈਆਂ ਨੇ? ਅੱਗੇ ਚੋਰੀਆਂ ਤਾਂ ਹੁੰਦੀਆਂ ਨੇ ਜੀ, ਅਤੇ ਕਈ ਵਾਰ
कई पता लग जाए कई दुकान भजी नाई की दुकान सी बेचारे की गरीब की एक एल आई सी बीमे भर लै गए थोड़े दो दिन पहला इतने कलोनी चो बेचारे घर का समान लै गए ने फोटो सारा कुछ लै गए।